अस्सलाम वालेकुम जी। ते की हाल है? ठीक ठाक। मैं आपका मेज़बान अनसली। तो आज का व्लॉग करते हैं स्टार्ट। वीडियो अच्छी लगी शेयर लाइक और सब्सक्राइब ज़रूर करना जी। तो आज जो है ना मैं बैठा हाँ जी मूंगरिया दे विच। मूंगरे वेख लो उन्हां दे पिछे जड़े ना फुल हैं किते गए ने फुल। आ वेख लो मूंगरिया दे फुल ते बाकी इत्थे मूंगरे लगे हुए ने। ते जड़ी जी मैं कल वीडियो बनाई है ना वो इंदा असली रिजल्ट सी ते आ जड़ा है ना ये डुप्लीकेट है। ये होर ऑप्शन है इन्दे तो जड़ा है ना हर चीज़ चिट्टी चिट्टी जड़ी है ना आँदी है। ते फिल्टर एक हिसाब दा जड़ा है ना ये फिल्टर है दा। ते मैनू कमेंट में यार वो जरूर दसना कि ये फिल्टर सही है कि वो सही है कि मैनू जरूर ही दसना। ते बाकी एक होर गल है ते यार जड़ा है ना की गल सी होर तो गल कोई नहीं। बाकी मैनू गल वे जेन दे विच आई सी ते फिर चली गई पता नहीं फिर कदी से। ते बाकी आज जड़ी बड़ी बड़ी ठंडी हवा गुली हुई है ते मेरी गल जड़ी है ना जेन दे विच आ गई जुमा मुबारक। आज जड़ा ना सारे जुमा मुबारक होवे कि मैं जुमा अज पढ़न जाना सी फिलहाल नहीं पढ़ना कि कोई पता नहीं असी जड़ा ना शहर जाना ईटा लवन भाई दी शादी होंदी पी है ना। बस अज या सुबह जाना है खरीद दी जाने ना करन इसलिए ते असी जड़ा ना ईटा लियान के ना ते वो कुछ कमरे दा काम है ते वो करना है ते इसलिए जड़ा ना जुम्मा ते अज नहीं बढ़ीना। ते बाकी भाई कुछ जाके पूछने हैं कि जड़ा है ना वो ईटा ना किस टाइम जाना किस टाइम नहीं वो जिस टाइम रेड़े वाला आ गया उस टाइम जाना असी। ते बाकी जड़ा है ना लव यू हो गया सारियां नू। ते अज जड़ा ना जुम्मा नहीं पढ़ सके ते बड़ी ठंडी ठंडी हवा गुली है बड़ी चस्के आते पे मज़े आते पे। बाकी माहौल भी इतने चंगा बनया खलोता है ते मूंगरे जड़े ना वेख लो चेक करो मूंगरे कच्चा एंजन कच्चा खा लो कुछ नहीं होंगे हाँ जी कच्चे खाता पे वो है। एक तो कौड़े भी बड़े होंगे ने ये तो बड़े मिठे ओए ओए इन्ने कोड़े ओए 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 बाम निकल गई एक बारी ओए कन्ना विच धूं निकल गया एक बारी अल्लाह माफ करे इन्ने कोड़े। एक तो जड़ा निक्का सी ना वो इन्ना कुना कोड़ा जड़ा मैं बड़ा तोड़िया ना ओए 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 बड़ा कोड़ा बे ऐवे मुंह दे विच गत लैने जी। तो जो है ना एक तो बुरी खबर तो अज असी कुनी जाना ईटा लवन सुबह जाना है कि अज हुने हुने मैं आपके भाई जाने को पूछया कि उन्हें आख्या नहीं जाना तो वो तो सुता पाया तो मैं जा हूँ मजी चोखर कत्तू हाँ तबाह खड़ी है तो इतने कदम पे आया वो सामने पे है ये तो एक तबाह खड़ी सिर्फ होनी है आईयो जी। चलो जिन्ना वो पै गया इन्हें इन्ना को ले लिया बाकी इन्ना जने ना ये रख छड़िया। चलो अंदर कार चलने चल भी अंदर तो ये जने ना बाहर गत्तन जाने मज्जी को आ गया ने हजे तिकर किस मुल्क मज्जी नहीं बनी आज सी बांध छड़ियां भाई साहब इन्हें किवें करके गति है इंज इंज करके कार छड़ने अगे वाह गुली आपे खिलर खुलर जासन तो मज्जी माशाल्लाह जड़िया ना वेख लगियां खलोतियां। चलो तो चेक करो साड़ा सील कुकर ये जी लिया मैं अपने जो ना भाई वास्ते बंदे जी ना लत फ्रैक्चर हुई है तो उनका एक्सीडेंट होया तो वो जो ना कुकर उन्होंने एक रह गया बाकी छे आण सारे हलाल कर छे ये कुकड़ियाँ वास्ते रखा है ये जड़ा ना कुकड़ियाँ आंडे दवा है तो इसलिए जड़ा रखा है लड़दा भी चंगा है। हाँ जी मैं जड़ा ना चोखर चूखर गत के तो मज्जी मुझी बन के तो हूँ जड़ा ना मैं मेरा दिल यार आज बड़ा ना गाँव करता पै मैं क्या यार मिठे दे बड़ा दिल करता पै तो अम्मी को पूछया कोई मिठे वाली कुछ है पई उन्हें आख्या पई तो कोई नहीं उंज पका देनी आ मैं क्या नहीं रहा देने तो मैं क्या चलो देसी काम कर गन्ना चूप होने तो मैं जड़ा ना गन्ना रोजाना चूपना दा तो जिदर को चूपा ना उतन तिकर जड़ा है ना भाई साहब वो ना
ਮਿੱਠਾ ਜਿੱਦਣ ਦੇ ਅੰਦਰ ਨਾ ਜਾਵੇ ਉਦਣ ਦੇ ਸਕੂਨ ਹੀ ਨਹੀਂ ਹੁੰਦਾ। ਆਂਦੇ ਕਿ ਮਿੱਠਾ ਵੀ ਲਾਜ਼ਮੀ ਹੁੰਦਾ, ਇਹ ਬੰਦਾ ਕਰਾਰਾ ਨਾ ਖਾਧੀ ਰੱਖੇ ਮਿੱਠਾ ਜਾਣਾ ਉਹ ਜ਼ਰੂਰ ਲਾਜ਼ਮੀ ਹੁੰਦਾ। ਅਤੇ ਮੈਂ ਜੋ ਹੈ ਨਾ ਹੁਣ ਜਾਂਦਾ ਪਿਆ ਗੰਨਾ ਤੋੜਨ ਜੀ। ਤਾਂ ਚੈੱਕ ਕਰੋ ਕਣਕ ਜਿਹੜੀ ਹੈ ਬਿਲਕੁਲ ਤਿਆਰ ਹੋਈ ਖਲੋਤੀ ਹੈ, ਸਿੱਟਾ ਚਾਹ ਲਿਆ ਵੇਖ ਲਓ। ਇੱਦਾਂ ਕਰਕੇ ਆਹ ਜਿਹੜਾ ਨਾ ਦੋ ਕਨਾਲੀ ਪਤਾ ਨਹੀਂ ਕਿੰਨਾਂ ਦੀਆਂ ਹਨ, ਇਹਨਾਂ ਬਾਈ ਸਾਹਿਬ ਪਾਲੂ ਲਾਈਆਂ ਹੋਈਆਂ ਹਨ ਅਤੇ ਇਹਨਾਂ ਦਾ ਜਿਹੜਾ ਨਾ ਸਿੱਟਾ ਵੇਲ ਚੁੱਕ ਲਿਆ ਇਹਨੇ। ਅਤੇ ਉਹ ਤੂੰ ਸਾਹਮਣੇ ਜਿਹੜਾ ਨਾ ਗੰਨਾ ਆਪਾਂ ਲੈਣ ਜਾਣਾ ਇਹਦਾ, ਅਤੇ ਹਵਾ ਚੈੱਕ ਕਰੋ ਇੰਨੀ ਤੇਜ਼ ਗੁੱਲੀ ਖਲੋਤੀ ਹੈ, ਇੰਨੀ ਠੰਡ ਲੱਗਦੀ ਵੀ ਛੱਡ ਗੱਲ ਦਿਓ। ਅਤੇ ਮੈਂ ਜਿਹੜਾ ਕੱਪੜੇ ਵੀ ਕਾਲੇ ਗੱਦੇ ਹੋਏ ਨੇ, ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅਤੇ ਬੱਦਲ ਉਂਝ ਕੋਈ ਨਹੀਂ, ਬੱਦਲ ਚੈੱਕ ਕਰੋ ਬੱਦਲ ਕੋਈ ਨਹੀਂ, ਬਾਕੀ ਉਂਝ ਕਾਲੇ ਕੋਲੇ ਮੈਂ ਕੱਪੜੇ ਗੱਦੇ ਨੇ, ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਜਿਸ ਟਾਈਮ ਆਉਂਦੇ ਨੇ ਬੱਦਲ ਕੜਕਦਾ ਨਾ ਉਸ ਟਾਈਮ ਕਾਲੇ ਕੱਪੜੇ ਜਿਹੜੇ ਨੇ ਨਹੀਂ ਗੱਦਣੇ ਚਾਹੀਦੇ, ਮੈਂ ਕਿਹਾ ਚਲੋ ਉਸ ਟਾਈਮ ਬੱਦਲ ਜਿਸ ਟਾਈਮ ਕੜਕਿਆ ਉਸ ਟਾਈਮ ਨਾ ਗੱਦਾਂ। ਬਾਕੀ ਇੱਥੋਂ ਅਸੀਂ ਘਰ ਜਿਹੜਾ ਨਾ ਕਮਾਦ ਛਿਲਿਆ ਬੰਨਿਆ ਸਾਰਾ ਕੁਝ ਕੀਤਾ ਇਹਦਾ, ਇੱਥੋਂ ਕਮਾਂ ਚੈੱਕ ਕਰੋ ਸਾਰਾ ਡਿੱਗਾ ਪਿਆ। ਇੱਥੋਂ ਗੰਨਾ ਤਰੋੜਨਾ, ਇੱਥੋਂ ਗੰਨਾ ਹੁੰਦਾ ਚੱਜ ਦਾ, ਅਤੇ ਸਾਰਾ ਵੇਖ ਲਓ ਹੋਇਆ ਪਿਆ। ਚਲੋ ਆਪਾਂ ਅੰਦਰ ਤਾਂ ਨਹੀਂ ਉਤਨ ਤੀਕਰ ਜਾ ਸਕਦੇ, ਆਹ ਹੀ ਗੰਨਾ ਤੋੜ ਲੈਂਦੇ ਹਾਂ। ਮਾਲਕ ਤਾਂ ਐਨ ਕੋਈ ਨਾ ਕੋਲ, ਬਾਕੀ ਉਂਝ ਹੀ ਗੰਨਾ ਤਰੋੜਨਾ ਤਾਂ ਮਾਲਕ ਹੁੰਦੇ ਆਉਂਦਾ ਨਹੀਂ ਪੁੱਛ ਕੇ ਤਰੋੜਨਾ ਚਾਹੀਦਾ, ਮਾਲਕ ਕਹਿੰਦੇ ਬੜੇ ਦੂਰ ਰਹਿੰਦੇ ਨੇ, ਅਤੇ ਉਂਝ ਆਪਾਂ ਚਲੋ ਗੰਨਾ ਤਰੋੜ ਹੀ ਲੈਂਦੇ ਹਾਂ। ਇੱਥੋਂ ਬੰਨ ਦਿੰਦੇ ਹਾਂ, ਬਰ ਜਾ। ਓਏ ਹੋਏ ਹੋਏ, ਆਹ ਕੀ ਹੋ ਗਿਆ ਹੁਣ, ਗੰਨਾ ਤਾਂ ਮੈਂ ਜਿਹੜਾ ਨਾ ਤਰੋੜ ਲਿਆ, ਅਤੇ ਜੁਮਾ ਜਿਹੜਾ ਨਾ ਉਹ ਨਹੀਂ ਬਰੀਜਾ ਅੱਜ, ਉਹ ਵਿੱਚ ਉਹ ਵੀ ਨਹੀਂ ਕੰਮ ਹੋਇਆ, ਜੁਮਾ ਵੀ ਨਹੀਂ ਬਰੀਜਾ। ਅੱਜ ਮੇਰਾ ਬੜਾ ਇਰਾਦਾ ਜੁਮਾ ਪੜ੍ਹਨ ਦਾ, ਅੱਗੇ ਪਿੱਛੇ ਪੜ੍ਹਨਾ ਪਰ ਅੱਜ ਮੇਰਾ ਬੜਾ ਇਰਾਦਾ ਜੁਮਾ ਪੜ੍ਹਨ ਦਾ, ਬਾਕੀ ਨਹੀਂ ਬਰੀਜਾ। ਅਤੇ ਹੁਣ ਜਿਹੜਾ ਨਾ ਨਮਾਜ਼ ਪੜ੍ਹਨੇ ਚਾਹੁੰਦੇ ਹਾਂ, ਗੰਨਾ ਚੂਬ ਕੇ ਅਤੇ ਮੋਰਜਣੇ ਨਮਾਜ਼ ਪੜ੍ਹਨੇ ਆ, ਅਤੇ ਨਮਾਜ਼ ਤੋਂ ਬਾਅਦ ਫਿਰ ਜਿਹੜਾ ਨਾ ਖਾਣਾ ਖੁਣਾ ਖਾਂਦੇ ਹਾਂ। ਅਤੇ ਅੰਮੀ ਜਿਹੜੇ ਨਾ ਉਹ ਪਕਾਉਂਦੀ ਪਈ ਹੈ, ਮੈਂ ਕਿਹਾ ਚਲੋ ਮਿੱਠੀ ਸ਼ਾਹ ਨਾ ਪਕਾ ਕਰਾਰੀ ਪਕਾਇਆ ਗੰਨਾ ਜਿਹੜਾ ਨਾ ਉਹ ਮੈਂ ਚੂਬ ਕਰਨਾ, ਅਤੇ ਗੰਨਾ ਜਿਹੜਾ ਨਾ ਹੈ ਬੇਰੁੱਖ ਆ ਜਾ, ਚਲੋ ਚੂਬ ਹੀ ਲੈਂਦੇ ਹਾਂ। ਦਿਲ ਤਾਂ ਹੈ ਗੰਨਾ ਚੂਪਣ ਦਾ, ਅਤੇ ਪਰ ਉਹ ਸਿਰ ਜਿਹੜਾ ਨਾ ਸਾਰਾ ਹਵਾ ਦੀ ਵਜ੍ਹਾ ਤੋਂ ਕਮਾਂ ਜਿਹੜਾ ਨਾ ਸਾਰਾ ਡਿੱਗ ਪਿਆ, ਇਸ ਲਈ ਜਿਹੜਾ ਨਾ ਗੰਨਾ ਮੈਂ ਅਗਰ ਗਿਆ ਹੀ ਕੋਈ ਨਹੀਂ, ਮੈਂ ਕਿਹਾ ਚਲੋ ਬਾਹਰ ਹੀ ਤੋੜ ਲਈ ਜੀ। ਅਤੇ ਮੈਂ ਨਮਾਜ਼ ਅਦਾ ਕਰ ਲਈ, ਅਤੇ ਹੁਣ ਜਿਹੜਾ ਨਾ ਟੋਪੀ ਟੋਪੀ ਜਿਹੜੇ ਨਾ ਪੀ ਰੱਖਣੇ ਆ, ਅਤੇ ਸਾਡਾ ਜਿਹੜਾ ਨਾ ਉਹ ਸਿਸਟਮ ਨਹੀਂ ਕਿ ਬਾਹਰ ਜਿਹੜੇ ਨਾ ਟੋਪੀਆਂ ਲੱਗੀਆਂ ਹੁੰਦੀਆਂ ਕਿ ਬਾਹਰ ਜਾ ਕੇ ਟੋਪੀ ਰੱਖੋ। ਅਤੇ ਸਾਡੀ ਨਿੱਕੀ ਮਸਜਿਦ ਦੇ ਪਿੰਡ ਵਾਲੀ, ਅਤੇ ਅਸੀਂ ਜਿਹੜਾ ਨਾ ਮਸਜਿਦ ਦੀ ਟੋਪੀਆਂ ਉਹ ਉੱਥੇ ਰੱਖਣੀ ਆ, ਅਤੇ ਉੱਥੇ ਜਿਹੜਾ ਨਾ ਰੱਖਣੀ। ਅਤੇ ਹੁਣ ਜਿਹੜਾ ਨਾ ਘਰ ਵਾਪਸ ਮੈਂ ਜਾਂਦਾ, ਕਿ ਭੁੱਖ ਬੜੀ ਲੱਗੀ ਖਲੋਤੀ ਹੈ। ਨਮਾਜ਼ ਅਦਾ ਕਰ ਲਈ, ਜੁੱਤੀ ਹੈ ਗਰੀਬ ਜੀ ਸੈਂਡਲ ਜੀ, ਅਤੇ ਇਹ ਜੇ ਤਾਂ ਟੁੱਟੀ ਗਈ ਉਸ ਦੀ ਨਵੀਂ ਲਿਆਵਾਂਗੇ। ਅਤੇ ਦਰਵਾਜ਼ਾ ਬੰਦ, ਜੀ ਤਾਂ ਅਸੀਂ ਜਿਹੜਾ ਨਾ ਗੇਂਦ ਬੈਟ ਖੇਡਦੇ ਪਏ, ਸਾਡੀ ਜਿਹੜੀਆਂ ਨਾ ਗੇਂਦ ਇੱਥੇ ਆਣ ਕੇ ਡਿੱਗ ਪਈ ਹੈ, ਪਤਾ ਨਹੀਂ ਗਈ ਕਿਤੇ, ਉਹ ਕੁੱਕੜਾ ਡਾਲਾ ਆ ਤਾਂ ਕੋਈ ਨਹੀਂ। ਅਸੀਂ ਜਿਹੜਾ ਨਾ ਇੱਥੇ ਗਰਾਊਂਡ ਬਣਾਇਆ ਆ, ਕਿ ਇੱਥੇ ਜਿਹੜਾ ਨਾ ਇੰਝ ਕਰਕੇ ਸ਼ਾਟਾਂ ਖੇਡਦੇ ਪਏ, ਅਤੇ ਇਹ ਕਜ਼ਨ ਨੇ ਸ਼ਾਟ ਮਾਰੀ ਹੈ ਅਤੇ ਇੱਥੇ ਆਣ ਕੇ ਗਿੜੀ ਹੈ, ਪਤਾ ਨਹੀਂ ਕਿਤੇ ਗਈ ਹੈ। ਲੱਭ ਹੈ ਕਿਤੇ ਗਿਆ ਹੈ, ਉਹ ਗਈ ਕਿਤੇ ਹੈ ਜੀ। ਅਤੇ ਗੇਂਦ ਜਿਹੜੀ ਨਾ ਉਹ ਉੱਥੇ ਪਈ ਹੋਈ ਹੈ, ਅਤੇ ਅਸੀਂ ਲੱਭਦੇ ਉਦੋਂ ਆਉਂਦੇ ਆ। ਅਵਰ ਹੋ ਗਿਆ ਤੇਰਾ ਪੈਸਾ, ਲਿਆ ਬੈਠ ਖੇਡੀਏ। ਜੀ ਤੇ ਸਾਡੀ ਜਿਹੜੀਆਂ ਨਾ ਗੇਂਦ ਉਹ ਖੜੀ ਗਈ ਹੈ, ਅਤੇ ਹੁਣ ਜਿਹੜਾ ਨਾ ਅਸੀਂ ਜਾਂਦੇ ਪਏ ਹਾਂ ਦਾੜੀ ਬਣਵਾਉਣ। ਮਾਸ਼ਾਅੱਲਾ ਜਿਹੜੀ ਨਾ ਦਾੜੀ ਉਹ ਹੋ ਗਈ ਵੱਡੀ ਵੱਡੀ, ਅਤੇ ਹੁਣ ਜਿਹੜਾ ਮੈਂ ਕਿਹਾ ਮੌਲਵੀ ਤਾਂ ਨਹੀਂ ਬਣਨਾ, ਅਤੇ ਜਿਹੜੀ ਨਾ ਥੋੜ੍ਹੀ ਥੋੜ੍ਹੀ ਆਈ ਥੱਲੂ ਕਟਾ ਹੁੰਦੇ ਹਾਂ, ਅਤੇ ਮੈਂ ਤਾਂ ਜਿਹੜਾ ਨਾ ਚੱਜ ਜਾਂਦੇ ਪਿਆ। ਅਤੇ ਕਜ਼ਨ ਜਿਹੜਾ ਨਾ ਅੱਗੇ ਸਟਾਈਲਿਸ਼ ਬੜੀ ਤਾਂ ਲਾਈ ਹੈ ਸਲੋਮੋ ਬਣਾਵਣ ਦੀ, ਅਤੇ ਸਲੋਮੋ ਜਿਹੜਾ ਨਾ ਸਹੀ ਨਹੀਂ ਬਣਿਆ, ਅਤੇ ਹੁਣ ਜਾ ਕੇ ਮੌਲ ਜਿਹੜਾ ਨਾ ਨਾਈ ਦੇ ਮੱਥੇ ਲੱਗਣੇ ਆ। ਅਤੇ
ਆਹ ਵੀ ਇੱਕ ਮੁਰੱਬਾ ਹੈ, ਵੇਖ ਲਓ ਇਹ ਪਾਲੂ ਦਾ ਲੱਗਾ ਆ, ਅਤੇ ਜਿਹੜੀ ਇਹਨਾਂ ਕਣਕ ਉਹਨੇ ਸਿੱਟਾ ਚਾ ਦਿੱਤਾ, ਵੇਖ ਲਓ ਇੱਦਾਂ ਕਰਕੇ ਇਨਸਾਰੀ ਹੈ, ਅਤੇ ਸਿੱਟਾ ਚਾ ਦਿੱਤਾ ਮਾਸ਼ਾਅੱਲਾ, ਅਤੇ ਸਾਡੀ ਅਜੇ ਤੀਕਰ ਕਣਕ ਜਿਹੜਾ ਨਾ ਉਹਨੇ ਨਹੀਂ ਚਾਇਆ, ਕਿ ਬਿਲਕੁਲ ਉਹ ਜਿਹੜੇ ਨਾ ਪਾਲੂ ਲੇਟ ਲੱਗੀ ਆਈ ਨਾ ਇਸ ਲਈ, ਅਤੇ ਆਹ ਪਿੱਛੇ ਚੈੱਕ ਕਰੋ ਆ, ਇਹਨੇ ਤਾਂ ਫੁੱਲ ਚਾ ਦਿੱਤਾ ਨਾ, ਇਹਨੇ ਕੋਈ ਕਲੀਨ ਚਾਇਆ, ਇਹਨੇ ਫੁੱਲ ਚਾ ਦਿੱਤਾ, ਅਤੇ ਅਸੀਂ ਜਿਹੜੇ ਨਾ ਆ ਤਾਂ ਚੁੱਕੇ ਹਾਂ ਆਪਣੀ ਜਿਹੜੀ ਹੈ ਨਾ ਬਸਤੀ, ਸਾਡਾ ਪਿੰਡ ਉਹਦੇ ਕੋਲ ਅਸੀਂ ਆ ਚੁੱਕੇ, ਅਤੇ ਬੰਦਾ ਜਿਹੜਾ ਨਾ ਘਰ ਕੋਈ ਨਹੀਂ, ਅਤੇ ਅਸੀਂ ਜਿਹੜੇ ਨਾ ਗੇਟ ਖੜਕਾਉਂਦੇ ਪਏ ਹਾਂ। ਜੀ ਤੋ ਚੈੱਕ ਕਰੇ ਜੀ, ਦੇਖੀ ਮੈਂ ਜੋ ਹੈ ਨਾ ਕਟਿੰਗ ਆਪਣੀ ਕਰਾ ਲਈ ਹੈ, ਅਤੇ ਹੁਣ ਜਿਹੜੇ ਨਾ ਵਾਲ ਤੋ ਸੈੱਟ ਨਾ ਹੋ ਸਕਦੇ, ਅਤੇ ਇਸ ਲਈ ਜਿਹੜੇ ਨਾ ਵਾਲ ਨਹੀਂ ਸੈੱਟ ਕਰਾਏ, ਅਤੇ ਦਾੜੀ ਆ ਬਾਕੀ ਆ ਜਿਹੜੀ ਨਾ ਦਾੜੀ ਸੈੱਟ ਕਰਾਈਏ, ਬਾਕੀ ਤੁਹਾਨੂੰ ਪਤਾ ਹੀ ਹੈ ਅਜੇ ਤੀਕਰ ਤਾਂ ਕਟਿੰਗ ਨਹੀਂ ਕਰਾਉਣੀ, ਅਜੇ ਤੀਕਰ ਜਿਹੜਾ ਨਾ ਬਾਈ ਦਾ ਵਿਆਹ ਹੈ ਤਾਂ ਉਹ ਜਿਹੜਾ ਨਾ ਵੇਖ ਵੂਖ ਕੇ ਫਿਰ ਜਿਹੜਾ ਨਾ ਕਟਿੰਗ ਕਰਾਵਾਂਗੇ, ਅਤੇ ਫਿਰ ਜਿਹੜਾ ਨਾ ਇੱਕ ਵਾਰੀ ਵਾਲ ਹੌਲੇ ਕਰਦੇ ਨੇ, ਇਸ ਜਿਹਨਾਂ ਬਹੁਤ ਜ਼ਿਆਦਾ ਭਾਰੇ ਮੇਰੇ ਜਿਹੜੇ ਨਾ ਵਾਲ ਹੈ। ਸੈਂਕਲੀ ਇਹ ਜੰਬੋ ਸੈਂਕਲੀ 50,000 ਕੀ ਹਮਨੇ ਲੀ ਹੈ ਇਹ ਸੈਂਕਲੀ ਹੈ ਨਾ ਇੰਨੇ ਦੀ, ਹਾਂ ਜੀ ਵੇ ਕਟਿੰਗ ਇੰਜ ਇੰਜ ਜਾਵਣ ਦੇ ਸਿੱਧੀ ਇੰਜ। ਅਤੇ ਹੁਣ ਜਿਹੜੇ ਨਾ ਅਸੀਂ ਚੱਲੇ ਹਾਂ ਸਬਜ਼ੀ ਲਵਣ, ਉਹ ਤੂੰ ਕਿਤੇ ਆਏ, ਸਾਡਾ ਹੁੰਦਾ ਨੀ ਗੁਜ਼ਾਰਾ ਜੀ। ਅਤੇ ਅਸੀਂ ਜਿਹੜੇ ਨਾ ਵੱਡੀ ਮਸਜਿਦ ਦੇ ਵਿੱਚ ਆ ਗਏ, ਸਾਡਾ ਜੀ ਇੱਥੇ ਬਿੱਲ ਅਤੇ ਉਹ ਲੈਣਾ, ਅਤੇ ਚਾਚੂ ਜਾਣ ਜਿਹੜੇ ਨਾ ਪਿੱਛੇ ਖਲੋਤੇ ਨੇ, ਅਤੇ ਮੈਂ ਜਿਹੜੇ ਨਾ ਬਿੱਲ ਉਹ ਲੈਣ ਜਾਂਦਾ ਪਿਆ। ਸਿਮ ਸਿਮ ਖੁੱਲ ਜਾ, ਪਤਾ ਨਹੀਂ ਉਹਨਾਂ ਨੂੰ ਖੁੱਲਾ ਕੁਛ ਜੀ, ਤੇ ਦਰਵਾਜ਼ਾ ਨਹੀਂ ਖੁੱਲਦਾ, ਪਤਾ ਨਹੀਂ ਸਾਨੂੰ ਤੇ ਇਹ ਮਸਲਾ ਬਣਿਆ ਲੈਂਦਾ ਹੈ। ਉਹ ਖੁੱਲ ਗਈ ਖੁੱਲ ਗਈ, ਜੀ ਤੋ ਇਹ ਸਾਡੀ ਮਸਜਿਦ ਜਿਹੜੀ ਹੈ ਨਾ ਵੱਡੀ ਮਸਜਿਦ, ਅਤੇ ਇੱਥੇ ਲੱਭਣੇ ਬਿੱਲ, ਬਿੱਲ ਕਿਤੇ ਬਿੱਲ ਕਿਤੇ ਨਹੀਂ, ਇਹਦੇ ਵੀ ਨਹੀਂ, ਇੱਥੇ ਦੇ ਨਹੀਂ ਕੋਈ, ਜੀ ਜਨਾਬ ਤੇ ਸਾਨੂੰ ਜਿਹੜਾ ਨਾ ਬਿੱਲ ਉਹ ਤਾਂ ਨਹੀਂ ਲੱਭਿਆ, ਇੱਥੇ ਕਦੋਂ ਬਿੱਲ ਪਿਆ ਹੀ ਕੋਈ, ਅਤੇ ਬੜਾ ਅੰਦਰ ਸਕੂਨ, ਚੈੱਕ ਕਰੋ ਸਾਡੀ ਵੱਡੀ ਮਸਜਿਦ ਹੈ ਸਾਡੀ ਪਿੰਡ ਵਾਲੀ। ਅਤੇ ਹੁਣ ਜਿਹੜਾ ਨਾ ਵਾਪਸ ਜਾਂਦੇ ਜੁੱਤੀਆਂ ਜੁੱਤੀਆਂ ਵੇਖ ਲਾ, ਇੱਥੇ ਜਿਹੜਾ ਨਾ ਵਜ਼ੂ ਵਜ਼ੂ ਕਰਦੇ ਨੇ ਸਭ, ਜੀ ਤਾਂ ਮਸੀਤ ਦੇ ਵਿੱਚੋਂ ਅਸੀਂ ਹੋ ਕੇ ਆ ਗਏ, ਅਤੇ ਆ ਸਾਡੀ ਇੱਕ ਆ ਤਬਾਖੜੀ ਇਹਦੇ ਬਣਦੀ ਪਈ ਲਵਾਰਾਂ ਲਈ, ਅਤੇ ਅਸੀਂ ਜਿਹੜਾ ਨਾ ਉਹ ਲੈ ਕੇ ਅਤੇ ਜਾਂਦੇ ਪਏ ਘਰ ਵਾਪਸ, ਅਤੇ ਬਿੱਲ ਤਾਂ ਸਾਨੂੰ ਨਹੀਂ ਲੱਭਿਆ ਤਬਾਖੜੀ ਜਿਹੜੀ ਨਾ, ਇਹ 5-6 ਮਹੀਨੇ ਹੋ ਗਏ ਨੇ ਅਸੀਂ ਦਿੱਤੀ ਹੋਈ ਹੈ, ਅਤੇ ਜਿਹੜੀ ਨਾ ਅੱਜ ਬਣੀ ਇਹਦੀ, ਅਤੇ ਚਾਚੂ ਜਾਨ ਵੇਖ ਲਓ ਥੋੜ੍ਹੀ ਨਿ ਹੌਲੀ ਜਿਹੀ ਹੈ, ਅਤੇ ਮੋਟਿਆਂ ਸੱਟੀ ਹੋਈ ਹੈ ਜਵਾਨ ਵੇਖ, ਚਲੋ ਕੋਈ ਨਹੀਂ ਬੁੱਢੜੇ ਹੋ ਗਏ ਨਾ, ਚਲੋ ਕੋਈ ਨਹੀਂ ਸਾਡੇ ਵਰਗੇ ਲੱਭੇ ਇੰਝ ਸੱਟੇ ਤਾਂ ਸਾਨੂੰ ਇੰਝ ਨਹੀਂ ਹੁੰਦਾ, ਚਲੋ ਇਹ ਬੁੱਢੜਾ ਹੋ ਗਿਆ 5-6 ਵਾਲ ਇਸੋ, ਚਲੋ ਕੋਈ ਗੱਲ ਨਹੀਂ। ਅਤੇ ਆਹ ਪੁਰਾਣਾ ਸਕੂਲ ਸਾਡਾ, ਕੋਈ ਸਭ ਅੰਦਰ ਜਾ ਕੇ ਤਾਂ ਨਹੀਂ ਵੇਖਿਆ, ਅੱਗੇ ਇੱਥੇ ਰੂੜੀ ਲੱਗਦੀ ਆਈ, ਹੁਣ ਜੀ ਇੱਥੇ ਲੱਗਣ ਲੱਗ ਪਈ ਮਾਸ਼ਾਅੱਲਾ ਜੀ, ਵੇ ਤਰੱਕੀ ਮੁਲਕ ਕਰ ਰਿਹਾ ਸਾਡਾ ਇਮਰਾਨ ਖਾਨ, ਜਿੰਨੀ ਦੇਰ ਤੱਕ ਰਿਹਾ ਨਾ ਮੁਲਕ ਦਾ ਕੁਛ ਨਹੀਂ ਬਣਦਾ, ਬਰਬਾਦ ਹੀ ਹੋਣਾ। ਅੱਗੇ ਇੱਥੇ ਜੀ ਰੂੜੀ ਲੱਗਦੀ ਹੈ ਜੀ, ਤਾਂ ਮੈਂ ਜਿਹੜਾ ਨਾ ਘਰ ਅਤੇ ਵਾਪਸ ਆ ਗਿਆ, ਅਤੇ ਰੋਟੀ ਮੰਗੀ, ਰੋਟੀ ਆਈ ਕੋਈ ਨਾ, ਅਤੇ ਹੁਣ ਜਿਹੜਾ ਨਾ ਅੰਮੀ ਜਾਨ ਨੇ ਰਸ ਦਿੱਤੇ ਨੇ, ਅਤੇ ਨਾਲ ਉਹ ਚਾਹ ਪਈ ਹੋਈ ਹੈ, ਦੁੱਧ ਉਹ ਕੱਢ ਕੇ ਦਿੱਤਾ, ਅਤੇ ਇਹਨੂੰ ਜਿਹੜਾ ਨਾ ਖਾਂਦੇ ਹਾਂ। ਅੰਮੀ ਅੱਗੇ ਮੈਨੂੰ ਆਉਂਦੀ ਰਹੀ ਹੈ ਕਿ ਬਿਰਿਆਨੀ ਕੱਟੇ ਵਾਲੀ ਪਕਾਈ ਹੋਈ ਆਈ ਕੱਲ੍ਹ ਦੀ, ਅਤੇ ਉਹਨੇ ਆਖਿਆ ਖਾ ਲਾ ਖਾ ਲਾ, ਮੈਂ ਆਖਿਆ ਚਲੋ ਖਾਣਾ, ਅਤੇ ਉਹ ਜਿਹੜੀ ਘਰ ਵਾਲੇ ਖਾ ਗਏ। ਜਿਵੇਂ
ਪਠਾਣਾ ਸੁਬਹਾ ਸੁਬਹਾ ਬਰੱਡੀਆਂ ਜੀਆਂ ਖਾਂਦੇ ਨੇ, ਇੰਝ ਮੈਂ ਵੀ ਅੱਜ ਖਾਵੇਂ ਲੱਗਾ। ਚਲੋ ਸਟਾਰਟ ਕਰਨੇ ਆ ਜੀ। ਤਾਂ ਮੈਂ ਜਿਹਨਾਂ ਨੇ ਖਾਣਾ ਖੁਣਾ ਖਾ ਲਿਆ ਤਾਂ ਹੁਣ ਜਿਹਨਾਂ ਨਾਲ ਫਾਰਗ ਬੈਠਾ। ਵੀਡੀਓ ਚੰਗੀ ਲੱਗੇ ਸ਼ੇਅਰ ਔਰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਦੁਆ ਮੈਂ ਯਾਦ ਰੱਖਣਾ। ਅੱਲਾ ਹਾਫਿਜ਼।